ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਸ਼ੀਰਾ। ਇਹ ਸਰਦੀਆਂ ਵਿੱਚ ਜਦੋਂ ਖਾਂਸੀ ਹੋ ਜਾਵੇ ਤਾਂ ਬਹੁਤ ਵਧੀਆ ਚੀਜ਼ ਆ ਇਹ। ਇਸ ਲਈ ਆਪਾਂ ਨੂੰ ਚਾਹੀਦਾ ਹੈ 20 ਗ੍ਰਾਮ ਬੇਸਣ, 400 ਮਿਲੀਲੀਟਰ ਦੁੱਧ, 3 ਟੇਬਲਸਪੂਨ ਦੇਸੀ ਘਿਓ, 10 ਬਦਾਮ, ਥੋੜਾ ਜਿਹਾ ਕੇਸਰ ਪਾ ਲੈਣਾ ਆਪਾਂ ਨੇ, ਹਾਫ ਟੀ ਸਪੂਨ ਸੁੰਡ, ਹਾਫ ਟੀ ਸਪੂਨ ਛੋਟੀ ਇਲਾਇਚੀ, ਮਿੱਠਾ ਟੇਸਟ ਅਨੁਸਾਰ। ਇਹ ਦੁੱਧ ਗਰਮ ਹੋਣਾ ਰੱਖ ਦੇਣਾ ਸਲੋ ਕਰਕੇ। इधर पैन रख लेना आंच ते, मीडियम जी आंच रखांगे आपां। 2 टेबल स्पून देसी घी दे पा लेने पैन विच। हुण इस विच मैल्ट हो गया घिओ, बेसन पा लवांगे। सुक्का रह गया बेसन, इसलिए थोड़ा जिहा घिओ होर पा लेंदे आ। टोटल 3 टेबल स्पून देसी घिओ दे पाए आ। मैं फ्लेम इसलिए घट रखी है भी बेसन थोड़ा किते जल ना जावे। ਜਦੋਂ बेसन ਦੀ ਖੁਸ਼ਬੂ ਆਉਣ ਲੱਗ ਜਵੇ ਤੇ ਇਹ ਘਿਓ ਛੱਡ ਦਵੇ ਤਾਂ ਸਮਝੋ ਬਣ ਗਿਆ बेसन। ਪਰ ਹਲੇ ਆਪਾਂ ਸੇਕ ਥੋੜਾ ਜਿਹਾ ਹੋਰ ਲਗਾਵਾਂਗੇ, ਇਹਨੂੰ ਹੋਇਆ ਨਹੀਂ ਹੈਗਾ। ਇਸ ਟਾਈਮ ਫਲੇਮ ਬਿਲਕੁਲ ਘੱਟ ਕਰ ਲੈਣੀ ਹੈ। ਦੁੱਧ ਗਰਮ ਹੋ ਗਿਆ, ਇਹਨੂੰ ਮੈਂ ਬੰਦ ਕਰਨ ਲੱਗੀ ਹਾਂ। ਤੁਸੀਂ ਦੇਖ ਸਕਦੇ ਹੋ बेसन ਨੇ ਘਿਓ ਛੱਡ ਦਿੱਤਾ ਹੈ ਤੇ ਖੁਸ਼ਬੂ ਆਉਣ ਲੱਗ ਗਈ ਹੈ। ਤਕਰੀਬਨ 5 ਮਿੰਟ ਲੱਗੇ ਆਪਾਂ ਨੂੰ। ਹੁਣ ਇਸ ਵਿੱਚ ਬਦਾਮ ਪਾ ਦਾਂਗੇ। ਥੋੜੇ ਜਿਹੇ ਬਦਾਮ ਰੱਖੇ ਆ ਮੈਂ, ਉੱਤੇ ਪਾਵਾਂਗੇ ਇਹ। ਤੁਸੀਂ ਹੋਰ ਡਰਾਈ ਫਰੂਟ ਕੁਝ ਵੀ ਪਾਣਾ ਚਾਹੁੰਦੇ ਪਾ ਸਕਦੇ ਹੋ। ਹੁਣ ਆਪਾਂ ਨੇ ਇਸ ਵਿੱਚ ਥੋੜਾ ਥੋੜਾ ਕਰਕੇ ਦੁੱਧ ਮਿਕਸ ਕਰਨਾ। ਲਮਸ ਨਹੀਂ ਵਿੱਚ ਪੈਣੇ ਚਾਹੀਦੇ। ਫਲੇਮ ਬਿਲਕੁਲ ਮੈਂ ਕੱਟ ਕੀਤੀ ਹੋਈ ਆ। ਚੰਗੀ ਤਰ੍ਹਾਂ ਮਿਕਸ ਕਰਕੇ ਥੋੜਾ ਜਿਹਾ ਕੇਸਰ ਪਾ ਲਵਾਂਗੇ। ਸੁੰਡ ਪਾ ਦੇਣੀ ਹੈ, ਛੋਟੀ ਇਲਾਇਚੀ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਦੇਖੋ ਕਿੰਨਾ ਵਧੀਆ ਕਲਰ ਬਣ ਗਿਆ ਇਹਦਾ। ਇਹ ਠੀਕ ਹੋਣ ਲੱਗ ਗਿਆ ਹੈ। ਸਾਰਾ ਕੁਝ ਮਿਕਸ ਹੋ ਗਿਆ। 2-3 ਮਿੰਟ ਇਹਨੂੰ ਸੇਕ ਲਗਾਵਾਂਗੇ। ਸਾਰਾ ਕੁਝ ਵਧੀਆ ਤਰ੍ਹਾਂ ਮਿਕਸ ਹੋ ਗਿਆ। ਹੁਣ ਆਪਾਂ ਇਸ ਵਿੱਚ ਗੁੜ ਪਾ ਦੇਵਾਂਗੇ। ਗੁੜ ਮੈਂ ਇਸ ਲਈ ਲਾਸਟ ਵਿੱਚ ਪਾਇਆ ਕਿਉਂਕਿ ਦੁੱਧ ਕਈ ਵਾਰ ਫਟ ਜਾਂਦਾ ਗੁੜ ਪਾਉਣ ਨਾਲ। ਇਹ ਠੀਕ ਹੋ ਗਿਆ ਤੇ ਰਿੱਝਣ ਲੱਗ ਗਿਆ। ਸ਼ੀਰਾ ਆਪਣਾ ਤਿਆਰ ਆ। ਹੁਣ ਆਪਾਂ ਨੇ ਗੈਸ ਬੰਦ ਕਰ ਦੇਣੀ ਆ। ਹੁਣ ਆਪਾਂ ਨੇ ਜਿਹੜੇ ਬਦਾਮ ਰੱਖੇ ਸੀ ਉਹਦੇ ਉੱਤੇ ਪਾ ਦੇਣੇ ਆ।
ਸ਼ੀਰਾ ਬਣ ਕੇ ਤਿਆਰ ਆ। ਤੁਸੀਂ ਵੀ ਜ਼ਰੂਰ ਟਰਾਈ ਕਰਨਾ ਤੇ ਪਲੀਜ਼ ਕਮੈਂਟਾਂ ਵਿੱਚ ਦੱਸਣਾ ਤੁਹਾਨੂੰ ਕਿਵੇਂ ਦੀ ਲੱਗੀ ਰੈਸਪੀ। ਤੇ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਥੈਂਕ ਯੂ।